ਖੁਦ ਨੂੰ ਜੋ ਹੋਰਾਂ ਨਾਲ ਕਰਦਾ ਕੰਪੇਅਰ ਨੀ ਮਿੱਤਰਾਂ ਦੀ ਨਜ਼ਰ ਚ ਬੰਦਾ ਸਾਡੇ ਕੰਪੀਟੀਸ਼ਨਾਂ ਦੇ ਵਿੱਚ ਬੰਦਾ ਕੋਈ ਨਾ ਅਸੀਂ ਆਪਣੇ। ਜੇਕਰ ਤੁਹਾਨੂੰ ਕੋਈ ਹੋਰ ਡਿਜ਼ਾਈਨ ਦੀ ਵੀਡੀਓ ਚਾਹੀਦੀ ਹੈ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਇੰਸਟਾਗ੍ਰਾਮ ਤੇ। ਹੈਲੋ, ਆਪ ਸਭ ਦਾ ਸਵਾਗਤ ਹੈ ਸਾਡੇ YouTube ਚੈਨਲ ਤੇ। ਅਸੀਂ ਅੱਜ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਤਰ੍ਹਾਂ ਦੀ ਵੀਡੀਓ ਲੈ ਕੇ ਆਏ। ਜੇਕਰ ਤੁਸੀਂ ਵੀ ਇੱਦਾਂ ਦੀ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। ਸਭ ਤੋਂ ਪਹਿਲਾਂ ਅਸੀਂ ਆਪਣਾ ਲਾਈਟ ਮੋਸ਼ਨ ਐਪ ਔਨ ਕਰਾਂਗੇ, ਅਲਾਈਟ ਮੋਸ਼ਨ। ਉਸ ਤੋਂ ਬਾਅਦ ਤੁਸੀਂ ਇੱਕ ਲਿੰਕ ਦਿੱਤਾ ਹੋਏਗਾ ਤੁਹਾਨੂੰ ਥੱਲੇ, ਉੱਤੇ ਇੱਕ ਪਾਸਪੋਰਟ ਹੋਏਗਾ, ਉਹ ਤੁਹਾਨੂੰ ਪੂਰੀ ਵੀਡੀਓ ਦੇਖੋਗੇ ਤੇ ਮਿਲ ਜੂਗਾ। ਪਹਿਲੇ ਨੰਬਰ ਵਾਲਾ ਹੋਏਗਾ ਤੁਹਾਡਾ ਇੰਸਟਾਗ੍ਰਾਮ ਰੀਲਸ ਉੱਤੇ ਲਿਖਿਆ ਹੋਏਗਾ। ਉਸ ਤੋਂ ਬਾਅਦ ਤੁਹਾਡਾ ਲਿੰਕ ਦੇਖ ਸਕਦੇ ਹੋ ਖੋਲ੍ਹ ਕੇ, ਇੱਦਾਂ ਚੱਲੇਗਾ ਇਹ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੋਂ ਇਹਦਾ ਫੌਂਟ ਚੇਂਜ ਕਰ ਦਿੰਦੇ ਆ। ਜੇਕਰ ਤੁਹਾਨੂੰ ਇਹ ਫੌਂਟ ਐਡ ਕਰਨੇ ਨਹੀਂ ਆਉਂਦੇ ਉਹਦੇ ਵਾਸਤੇ ਅਸੀਂ ਇੱਕ ਹੋਰ ਵੀਡੀਓ ਬਣਾ ਕੇ ਰੱਖੀ ਹੋਈ ਹੈ ਥੱਲੇ, ਤੁਸੀਂ ਉਹ ਦੇਖ ਸਕਦੇ ਹੋ ਅਤੇ ਉੱਥੋਂ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੂਗੀ ਕਿੱਦਾਂ ਐਡ ਕਰਨੇ ਆ, ਠੀਕ ਹੈ। ਸਭ ਤੋਂ ਪਹਿਲਾਂ ਅਸੀਂ ਆਹ ਫੌਂਟ ਐਡ ਕੀਤਾ ਹੋਇਆ ਅਤੇ ਇੱਥੇ ਕਲਿੱਕ ਕਰਾਂਗੇ ਅਤੇ ਇਹ ਫੌਂਟ ਲੈ ਲਾਂਗੇ ਅਤੇ ਓਕੇ ਕਰ ਦਾਂਗੇ। ਓਕੇ ਕਰਨ ਤੋਂ ਬਾਅਦ ਅਸੀਂ ਨੀਚੇ ਵਾਲੀ ਲਾਈਨ ਦਾ ਵੀ ਫੌਂਟ ਚੇਂਜ ਕਰ ਲਾਂਗੇ, ਠੀਕ ਹੈ। ਉਹ ਅਸੀਂ ਆਹ ਵਾਲਾ ਫੌਂਟ ਲਾਵਾਂਗੇ, ਤੁਹਾਨੂੰ ਦੱਸ ਦਿੰਦੇ ਹਾਂ ਕਿਹੜਾ ਹੈਗਾ, ਅਤੇ ਦੋਨੇ ਲਿੰਕ ਤੁਹਾਨੂੰ ਥੱਲੇ ਮਿਲ ਜਾਣਗੇ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਲਿਓ। ਅਸੀਂ ਲੇਅਰ ਪਹਿਲਾਂ ਹੀ ਲਿਖ ਕੇ ਰੱਖੇ ਹੋਏ, ਤੁਹਾਨੂੰ ਤਿੰਨੇ ਸਾਰੇ ਲੇਅਰ ਦੇ ਦਾਂਗੇ, ਠੀਕ ਹੈ। ਲਿਖੇ ਹੋਏ ਦੇ ਦਾਂਗੇ ਤੁਹਾਨੂੰ, ਉਹ ਤੁਸੀਂ ਆਪਣੇ ਹਿਸਾਬ ਨਾਲ ਸਟੇਟਸ ਤਿਆਰ ਕਰ ਸਕਦੇ ਹੋ, ਠੀਕ ਹੈ। ਅਤੇ ਮਿਊਜ਼ਿਕ ਵੀ ਦੇ ਦਾਂਗੇ ਅਤੇ ਵੀਡੀਓ ਵੀ ਦੇ ਦਾਂਗੇ ਥੱਲੇ, ਠੀਕ ਹੈ। ਉਹ ਤੋਂ ਬਾਅਦ ਅਸੀਂ ਇਹਦਾ ਲੇਅਰ ਚੇਂਜ ਕਰ ਲੈਂਦੇ ਹਾਂ, ਠੀਕ ਹੈ। ਦੋਨੇ ਲੇਅਰ ਅਸੀਂ ਚੇਂਜ ਕਰ ਲਏ ਆ। ਲੇਅਰ ਚੇਂਜ ਕਰਨ ਤੋਂ ਬਾਅਦ ਅਸੀਂ ਪਲੱਸ 'ਤੇ ਕਲਿੱਕ ਕਰਕੇ ਇੱਥੋਂ ਇੱਦਾਂ ਚੱਲੇਗਾ ਤੁਹਾਡਾ। ਸਭ ਤੋਂ ਪਹਿਲਾਂ ਅਸੀਂ ਆਪਣਾ ਮਿਊਜ਼ਿਕ ਐਡ ਕਰਾਂਗੇ, ਇੱਥੋਂ ਤੁਸੀਂ ਆਹ ਵੀਡੀਓ ਪਈ ਐਡ ਤੋਂ ਇਹਨੂੰ ਥੱਲੇ ਨੂੰ ਕਰ ਦਾਂਗੇ। ਉਸ ਤੋਂ ਬਾਅਦ ਤੁਹਾਡਾ ਐਡ ਹੋ ਜਾਏਗਾ, ਦੇਖ ਸਕਦੇ ਆ ਅਸੀਂ ਕਿੱਥੋਂ ਤੱਕ ਇਹਨੂੰ ਕਰਨਾ ਹੈ। ਜਿੱਥੋਂ ਤੱਕ ਤੁਹਾਡੀ ਪਹਿਲੀ ਲਾਈਨ ਚੱਲੇਗੀ ਉੱਥੋਂ ਤੱਕ ਇਹਨੂੰ ਅਸੀਂ ਲੈ ਜਾਣਾ, ਠੀਕ ਹੈ। ਇਹਨੂੰ ਥੋੜ੍ਹਾ ਜਿਹਾ ਅੱਗੇ ਕਰ ਲੈਂਦੇ ਹਾਂ, ਇੱਥੋਂ ਤੱਕ ਰੱਖ ਕੇ ਇੱਥੇ ਤੁਸੀਂ ਸਪੀਡ 'ਤੇ ਜਾਣਾ ਅਤੇ ਇੱਥੋਂ ਤੁਸੀਂ ਇਹ ਐਂਡ ਵਾਲੇ 'ਤੇ ਕਰ ਦੇਣਾ, ਇਹ ਤੋਂ ਅੱਗੇ ਹੋ ਜਾਏਗਾ ਤੁਹਾਡਾ, ਠੀਕ ਹੈ। ਪਹਿਲਾ ਲੇਅਰ ਤੁਹਾਡਾ ਸੈੱਟ ਹੋ ਜਾਏਗਾ ਜਦੋਂ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੇ ਕਲਿੱਕ ਕਰਨਾ ਅਤੇ ਇੱਦਾਂ ਬਰਾਬਰ ਹੋਣ ਤੋਂ ਬਾਅਦ ਇਹਨਾਂ ਦੋਨਾਂ ਨੂੰ ਤੁਸੀਂ ਕਾਪੀ ਕਰ ਲੈਣਾ, ਲੇਅਰ ਕਾਪੀ ਕਰਕੇ ਇੱਥੇ ਤੁਸੀਂ ਪੇਸਟ ਕਰ ਦੇਣੇ ਇਹਨਾਂ ਦੇ ਅੱਗੇ, ਠੀਕ ਹੈ। ਇੱਥੋਂ ਤੁਸੀਂ ਅਸੀਂ ਲੇਅਰ ਪਹਿਲਾਂ ਹੀ ਲਿਖ ਕੇ ਰੱਖੇ ਹੋਏ, ਇੱਥੋਂ ਅਸੀਂ ਪਹਿਲਾ ਲੇਅਰ ਲੈ ਲੈਂਦੇ ਹਾਂ, ਠੀਕ ਹੈ। ਇਹ ਲੇਅਰ ਲੈਣ ਤੋਂ ਬਾਅਦ ਤੁਸੀਂ ਇੱਥੇ ਪੇਸਟ ਕਰ ਦੇਣਾ, ਪਹਿਲੀ ਲਾਈਨ 'ਚ ਪੇਸਟ ਕਰ ਦਿੰਦੇ ਹਾਂ ਅਤੇ ਪੇਸਟ ਕਰਨ ਤੋਂ ਬਾਅਦ ਇੱਥੇ ਪੇਸਟ ਕਰ ਦਿੰਦੇ ਹਾਂ, ਠੀਕ। ਉਹ ਤੋਂ ਬਾਅਦ ਪਿਛਲੀਆਂ ਦੋ ਲਾਈਨਾਂ ਕੱਟ ਕੇ ਇਹਨੂੰ ਕੱਟ ਲੈਂਦੇ ਹਾਂ, ਠੀਕ ਹੈ। ਓਕੇ ਕਰ ਦਾਂਗੇ। ਓਕੇ ਕਰਨ ਤੋਂ ਬਾਅਦ ਅਸੀਂ ਇੱਥੇ ਲੇਅਰ ਕਰ ਦਾਂਗੇ ਦੂਜਾ ਸੈੱਟ, ਠੀਕ ਹੈ। ਇੱਦਾਂ ਕਰਨ ਤੋਂ ਬਾਅਦ ਅਸੀਂ ਫਿਰ ਬਾਕੀ ਸਾਰੀ ਵੀਡੀਓ ਤਿਆਰ ਕਰ ਲੈਂਦੇ ਹਾਂ। ਤੁਸੀਂ ਵੀ ਇੱਦਾਂ ਹੀ ਆਪਣੇ ਇੱਕ ਇੱਕ ਕਰਕੇ ਲੇਅਰ ਲਗਾ ਲੈਣੇ ਆ, ਠੀਕ ਹੈ। ਲੇਅਰ ਲਗਾਉਣ ਤੋਂ ਬਾਅਦ ਇੱਦਾਂ ਤੁਸੀਂ ਇਹਦੀ ਸਪੀਡ ਘੱਟ ਕਰ ਦੇਣੀ ਹੈ। ਸਪੀਡ ਤੋਂ ਜਾ ਕੇ ਤੁਸੀਂ ਲੇਅਰ ਬਰਾਬਰ ਕਰ ਲੈਣਾ, ਕਿਉਂਕਿ ਇੱਦਾਂ ਤੁਹਾਡੇ ਫਿਰ ਬਰਾਬਰ ਰਹਿਣਗੇ। ਉਹ ਤੋਂ ਬਾਅਦ ਸਾਡੀ ਵੀਡੀਓ ਪੂਰੀ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਸੋ ਇੱਕ ਵਾਰੀ ਦੇਖ ਸਕਦੇ ਹੋ ਕਿੰਨੀ ਵਧੀਆ ਲੱਗ ਰਹੀ ਹੈ ਸਾਡੀ ਵੀਡੀਓ। ਸਾਰੀ ਵੀਡੀਓ ਕੰਪਲੀਟ ਦੇਖ ਲਿਓ ਅਤੇ ਫਿਰ ਤੁਹਾਨੂੰ ਜਾਣਕਾਰੀ ਮਿਲ ਜੂਗੀ ਪੂਰੀ। ਜੇਕਰ ਤੁਹਾਨੂੰ ਪਾਸਵਰਡ ਦਾ ਨਹੀਂ ਪਤਾ ਲੱਗਦਾ ਤੁਸੀਂ ਇੰਸਟਾਗ੍ਰਾਮ 'ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ। ਉੱਥੋਂ ਤੁਹਾਨੂੰ ਅਸੀਂ ਦੱਸ ਦਾਂਗੇ ਕੀ ਲਿਖਣਾ ਤੁਸੀਂ। ਉਹ ਤੋਂ ਬਾਅਦ ਅਸੀਂ ਲੇਅਰ 'ਤੇ ਕਲਿੱਕ ਕਰਾਂਗੇ ਅਤੇ ਫੋਟੋ ਲੈ ਲਾਂਗੇ। ਫੋਟੋ ਲੈਣ ਤੋਂ ਬਾਅਦ ਤੁਸੀਂ ਇਹਨੂੰ ਫੋਟੋ ਨੂੰ ਇੱਦਾਂ ਵੱਡਾ ਕਰ ਦੇਣਾ ਬਰਾਬਰ, ਇਹਦੇ ਬਰਾਬਰ ਸੈੱਟ ਕਰਨ ਤੋਂ ਬਾਅਦ ਤੁਸੀਂ ਇਹਨੂੰ ਨੱਪ ਕੇ ਥੱਲੇ ਲੈ ਜਾਣਾ। ਪਹਿਲਾਂ ਇਹਦੇ ਬਰਾਬਰ ਕਰ ਲਈਏ, ਠੀਕ ਹੈ। ਉਹ ਤੋਂ ਬਾਅਦ ਇਹਨੂੰ ਚੱਕ ਕੇ ਤੁਸੀਂ ਥੱਲੇ ਲੈ ਜਾਣਾ, ਸਭ ਤੋਂ ਥੱਲੇ ਲੈ ਜਾਣਾ ਤੁਸੀਂ ਇਹਨੂੰ। ਸਭ ਤੋਂ ਥੱਲੇ ਖੜਨ ਤੋਂ ਬਾਅਦ ਤੁਹਾਡੀ ਇੱਦਾਂ ਚੱਲੇਗੀ ਵੀਡੀਓ। ਇਹ ਥੋੜ੍ਹੀ ਬਲੈਕ ਨਿਸ਼ਾਨ ਚਾਹੀਦੇ ਸਾਨੂੰ ਥੋੜ੍ਹੇ, ਉਹ ਸੌਰੀ ਆ ਗਲਤੀ ਨਾਲ ਦੂਜੀ ਵੀਡੀਓ ਚੱਲ ਪਈ ਹੈ। ਉਸ ਤੋਂ ਬਾਅਦ ਅਸੀਂ ਬੈਕ ਆਵਾਂਗੇ ਅਤੇ ਆਪਣੀ ਵੀਡੀਓ ਚਲਾ ਲੈਂਦੇ ਹਾਂ ਫਿਰ ਉਹੀ, ਅਤੇ ਲੇਅਰ 'ਤੇ ਕਲਿੱਕ ਕਰਕੇ ਆਪਣਾ ਬਲੈਕ ਸਕਰੀਨ ਇਫੈਕਟ ਲੈ ਕੇ ਆ ਜਾਂਦੇ ਹਾਂ, ਜਿਹੜਾ ਬਲੈਕ ਚੱਲਦਾ, ਬਲੈਕ ਲਾਈਨ ਵਾਲਾ। ਸੱਚ ਆਹੀ ਲੈ ਲਿਆ ਬਲੈਕ ਲਾਈਨ ਵਾਲਾ, ਅਤੇ ਇੱਥੇ ਕਲਿੱਕ ਕਰ ਦਾਂਗੇ ਓਕੇ। ਓਕੇ ਕਰਨ ਤੋਂ ਬਾਅਦ ਤੁਸੀਂ ਇਹਨੂੰ ਇੱਦਾਂ ਇੱਥੇ ਕਲਿੱਕ ਕਰ ਦੇਣਾ ਅਤੇ ਇੱਥੇ ਕਲਿੱਕ ਕਰ ਦੇਣਾ ਅਤੇ ਇਹਨੂੰ ਵੱਡਾ ਕਰ ਦੇਣਾ, ਠੀਕ ਹੈ। ਵੱਡਾ ਕਰਨ ਤੋਂ ਬਾਅਦ ਤੁਸੀਂ ਇੱਦਾਂ ਕਰ ਦੇਣਾ ਇਹਨੂੰ। ਉਸ ਤੋਂ ਬਾਅਦ ਅਸੀਂ ਇਹਨੂੰ ਇੱਦਾਂ ਥੋੜ੍ਹਾ ਜਿਹਾ ਘਟਾ ਦੇਣਾ, 80 ਤੱਕ ਰੱਖਾਂਗੇ ਇਹਨੂੰ, ਅਸੀਂ 80 ਤੱਕ ਰੱਖਾਂਗੇ, ਠੀਕ ਹੈ। 80 ਤੱਕ ਕਰਨ ਤੋਂ ਬਾਅਦ ਇਹਨੂੰ ਥੱਲੇ ਲੈ ਕੇ ਆ ਜਾਵਾਂਗੇ। ਇਹਨੂੰ ਵੀ ਬਿਲਕੁਲ ਇਹਦੇ ਉੱਤੇ ਫੋਟੋ ਦੇ ਉੱਤੇ ਸੈੱਟ ਕਰ ਦੇਣਾ, ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਨੱਪ ਕੇ ਰੱਖਾਂਗੇ। ਨੱਪ ਕੇ ਰੱਖ ਕੇ ਤੁਸੀਂ ਇਹਨੂੰ ਐਂਡ ਤੱਕ ਲੈ ਜਾਣਾ ਅਤੇ ਇੱਥੇ ਕਲਿੱਕ ਕਰ ਦੇਣਾ ਅਤੇ ਐਂਡ ਤੱਕ ਹੋ ਗਿਆ ਤੁਹਾਡਾ ਤਿਆਰ ਸਟੇਟਸ। ਦੇਖ ਸਕਦੇ ਹੋ ਕਿੰਨਾ ਵਧੀਆ ਲੱਗ ਰਿਹਾ ਤੁਹਾਡਾ ਸਟੇਟਸ। ਉਸ ਤੋਂ ਬਾਅਦ ਤੁਸੀਂ ਆਪਣਾ ਸਟੇਟਸ ਸੇਵ ਕਰ ਲੈਣਾ ਹੈ, ਠੀਕ ਹੈ। ਫੋਟੋ ਨੂੰ ਵੀ ਤੁਸੀਂ 80 ਤੱਕ ਘਟਾ ਦੇਣਾ ਹੈ, ਠੀਕ ਹੈ। ਇੱਦਾਂ ਘਟਾਉਣ ਤੋਂ ਬਾਅਦ ਤੁਹਾਡੀ ਵੀਡੀਓ ਤਿਆਰ ਹੋ ਚੁੱਕੀ ਹੈ, ਅਤੇ ਵੀਡੀਓ ਨੂੰ ਤੁਸੀਂ ਕਰ ਲੈਣਾ ਸੇਵ। ਅਤੇ ਇੱਦਾਂ ਤੁਹਾਡੀ ਵੀਡੀਓ ਤਿਆਰ ਹੋ ਚੁੱਕੀ ਹੈ, ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਅੱਗੇ ਦੀਆਂ ਵੀਡੀਓ ਦੇ ਨੋਟੀਫਿਕੇਸ਼ਨ ਦੇ ਲਈ। ਜੇਕਰ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਇੰਸਟਾਗ੍ਰਾਮ 'ਤੇ ਤੁਸੀਂ ਸਾਨੂੰ ਮੈਸੇਜ ਕਰਕੇ ਦਿਖਾ ਸਕਦੇ ਹੋ ਕਿ ਹੋਰ ਕੋਈ ਤਰ੍ਹਾਂ ਦਾ ਸਟੇਟਸ ਜੇ ਬਣਾਉਣਾ ਹੋਵੇ ਤੁਹਾਨੂੰ ਉੱਤੇ ਵੀ ਅਸੀਂ ਇੱਕ ਵੀਡੀਓ ਬਣਾ ਦਾਂਗੇ, ਠੀਕ ਹੈ। ਤੁਸੀਂ ਸਾਨੂੰ ਦੱਸ ਦਿਆ ਕਰੋ, ਮੈਸੇਜ ਕਰ ਦਿਆ ਕਰੋ।